शमी। हाँ जी मम्मी। बेटे गोड़ा बड़ा पीड़ करता बे, फिर दर्द हो रही है गोड़े। बहुत ज्यादा पीड़ करता बे। लिया फिर कोट दा, मैं क्या ही रोटी बना के आई हूँ तो मैं रोटी ले आऊँ। चल फिर तू ऐसा कर, थोड़ी जी हवा हुआ ले ले, पानी पूरी पी ले, बाकी कोट ली। नहीं नहीं लिया कोट दे नहीं, तस तस प्या करता है। आए हाय अपना घर है, जी सदके जो मर्जी आओ। बैठो, खुले होके बैठो, सीधे होके बैठो। और ठीक ठाक पेंची? मैं वधिया, तुम ही सुनाओ। बच्चे ठीक ने? बच्चे ठीक ने, साफ ठीक, वधिया, ओके है सब। और पेंची? बस वधिया, सारा कुछ ठीक ठाक। कोई नवी ताजी? नवी ताजी तुम ही सुनाओ। गए कोई अपना नवी ताजी आई जे देखो गोडे पीड़ पे करदे सजे ते होनो शमी रसोई सी ते रोटी चरी छड़ के आई है। आलो कुछ पानी लड़ाई हो गई। मैं चल मैं पेके चार दिन ला आनी आ, लड़िया रहन दे, मम्मी नहीं बुलाया, फिर मैं इधर आ गई। कोई गल नहीं, थोड़ा अपना घर है, लड़ाई किस गल तो हो गई? भाजी चाह पीओ, तुम ऐसा पैसे जी तो चल पे तो कह नहीं सकते, तुसी नहीं पीनी। अच्छा अही हुणे पी के कम रहे ते अही लगे ही हुणे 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 ही हां लगे ही ते मम्मी आखण दे कि मेरा गोडा बड़ा पीड़ करन दिया ते कहंदे मैं घुट दी। ले मम्मी तू करन हो लियो, मैं गोडा गोडा कर साइड दियो। ले रोटी मुड़ के कट्ठे खा लेने, रसोई दी सब सफाई कर रही ना। हां जी हां, थोड़ा जे रह गया, कोई नहीं बात कर। कोई गल छम्मी। हां जी भाजी, पेकियां दा की हाल चाल ही? बस वधिया भाजी, सब ठीक ठाक है। हां जी हां जी, सब ठीक ठाक ठीक है। हां मम्मी भी ठीक है, उना दे भी थोड़े गोडे जे दर्द करदे आ, पर एदे बेचारे तुरे फिरदे आ। इन्हां नु की होया, इन्हां नु गोडे क्यों कुटण दई? हाय मम्मी दे भी गोडे दुखदे आ। दवाई नहीं आंदी? ਦਵਾਈ ਲਿਆਂਦੀ ਹੈ, ਤੁਹਾਨੂੰ ਪਤਾ ਹੋਣੇ ਇਹ ਜੀ ਇਦਾਂ ਦੀ ਹੈਗੀ ਹੈ। ਨਹੀਂ ਇਸ ਮੁੰਡੇ ਤੈਨੂੰ ਕੀ ਹੋ ਗਿਆ ਗੋਡੇ ਘਟਾਉਣ ਦੇ? ਪਤਾ ਨਹੀਂ, ਬਸ ਬੜੇ ਪੀੜ ਕਰਦੇ ਨੇ। ਮੈਂ ਮਿਲਿਆ ਕਰਨਾ ਵੇ ਤੁਰੇ ਫਿਰ ਜਿੰਨਾ ਕੋ ਹੁੰਦਾ ਉਹਨਾਂ ਨੂੰ ਤੁਰਨ ਨਹੀਂ ਦਿੰਦੀ, ਕੁਝ ਕਹਿੰਦੀ ਨਹੀਂ। ਉਹਦਾ ਉਹਦਾ ਤੁਰਦੇ ਫਿਰਦੇ ਭਾਜੀ, ਪਰ ਮੈਂ ਇਹਨਾਂ ਨੂੰ ਕੰਮ ਧੰਦਾ ਨਹੀਂ ਕਰਨ ਦਿੰਦੀ। ਇਹ ਨਹੀਂ ਕੰਮ ਕਰਨ ਦਿੰਦੀ ਮੈਨੂੰ ਕੋਈ ਵੀ, ਕਿਉਂਕਿ ਉਹ ਆਪਣਾ ਆਪ ਲੈ ਕੇ ਮਹਾਂ ਤੁਰਦੇ ਫਿਰਦੇ ਹੁਣ ਤੇ ਕੰਮ ਹੋਣੇ। ਜੇ ਤੁਸੀਂ ਕਹੋ ਕਿ ਰਸੋਈ ਚ ਖਲੋ ਕੇ ਇੰਨਾ ਚਿਰ ਕੰਮ ਕਰ ਲੈਣ ਤੇ ਉਹ ਨਹੀਂ ਉਹਨਾਂ ਕੋਲ ਹੁਣ ਹੁੰਦਾ ਹੈਗਾ, ਉਹ ਮੈਂ ਆਪ ਹੀ ਕਰਦੀ ਸਾਰਾ। ਫਿਰ ਤਾਂ ਹੋਰ ਰਹਿ ਜਾਣੇ ਵੇਖੀ ਗੋਡੇ, एक आवाज मारा पेंजी उसे टाइम उठ पेंदी जे ਦੋਵਾਂ ਦੀਆਂ ਇਦਾਂ ਦੀ ਲੈਂਦੀ ਨਾ, ਕਾਹੀ ਚੰਗੀਆਂ ਲੱਗਦੀਆਂ ਬੜੀ ਮੈਨੂੰ, ਮੇਰੇ ਤੇ ਜਾਨ ਵਸਦੀ ਜੇ ਵਿੱਚ। ਚਲ ਵਧੀਆ ਗੱਲ ਹੈ, ਸੇਵਾ ਕਰਨ ਲਈ ਆਤੀ ਬਸ, ਸੱਚੀ ਗੱਲ ਜੇ। ਮੰਮੀ ਜੀ ਲਿਆਦਾ ਰੋਟੀ ਫਿਰ ਭੂਆ ਜੀ, ਤੁਸੀਂ ਖਾਓਗੇ ਰੋਟੀ? ਠਹਿਰ ਕੇ ਖਾਓ ਤੁਸੀਂ। ਮੈਂ ਅੱਛਾ ਠਹਿਰ ਕੇ ਖਾਣੀ ਹੈ ਤੇ ਮੈਂ ਆਈ ਹਾਂ। ਚਲੋ ਮੰਮੀ ਜੀ, ਮੈਂ ਤੁਹਾਡੀ ਰੋਟੀ ਪਾ ਕੇ ਲਿਆਈ ਫਿਰ। ਉੱਤੇ ਮੈਂ ਰੋਟੀ ਰਜੀ ਨਹੀਂ ਖਾਣੀ, ਮੈਂ ਇਹਨਾਂ ਦੇ ਨਾਲ ਹੀ ਖਾ ਲਾਂਗੀ। ਤੂੰ ਖਾ ਲੈ, ਤੈਨੂੰ ਭੁੱਖ ਲੱਗੀ, ਸਵੇਰ ਦਾ ਨਾਸ਼ਤਾ ਕੀਤਾ ਹੋਇਆ ਇਕੱਲਾ ਇੱਕ, ਤੂੰ ਖਾ ਲੈ ਰੋਟੀ ਤੇ ਤੁਸੀਂ ਨਹੀਂ ਖਾਣੀ ਹਲੇ। ਮੈਂ ਤੇ ਕਰਕੇ ਮੇਰੇ ਨਾਲ ਭਿੰਜੀ ਨਹੀਂ ਖਾ ਲੂੰਗੀ। ਚਲੋ ਫਿਰ ਮੈਂ ਫੁਲਕੇ ਫਿਰ ਉਹਦਾ ਹੀ ਲਾਉਂਗੀ ਜਦੋਂ ਤੁਸੀਂ ਖਾਣੀ। ਤੂੰ ਬਣਾ ਕੇ ਆਪਣੇ ਖਾ ਲੈ, ਤੂੰ ਸਵੇਰ ਦਾ ਕੁਛ ਨਹੀਂ ਖਾਦਾ ਹੋਇਆ, ਕੱਲਾ ਨਾਸ਼ਤਾ ਕੀਤਾ ਹੋਇਆ ਬੇਟੇ, ਗਰਮੀ ਜੇ ਖਾ ਲੈ, ਤੂੰ ਖਾ ਲੈ ਰੋਟੀ।
तू खा रोटी उठ खा तू अपना ध्यान रखा कर खान पीन का राज हां जी की गल है परेशान क्यों परेशान का दाना बहाना तेरे भाजी का मैं ला डी नूह बैठी ही आई है नूह एवे खटपट कर दया रिंदा ही सवेरे उठ दया तंदूर तौद मन पका के रख दें डब्बे च पड़छी भर के पतीला भर के सब्जी बना के रख दें पाई जाओ तो खाई जाओ जेड़ा आया खा ले जेड़ा आया खा ले तो साढ़े को रोटी नहीं खाधी जाती तो हम गर्म रोटी खाधी जाती है तो वह पका के रख दी मैं किस तरह खाव उन्होंने बोला बोली करके तो मैं मैं दो दिन चली पे के मैं इधर आ गई चंगा किया कोई गल नहीं ताजी रोटी वैसे देनी चाहिए हम बड़े बंदे करो बहिया रोटियां कितने खाधी जाए सुखियां ए सती सवेरे मन लाऊंगा ही तो डब्बा भर दिदा ही चल आओ जी खाओ जी साड़ी ते ताजा फुलका उसे टाइम कहन दी देर जे भी भुख लगी मैं कहनी उस टाइम तवा तरेगी गरम गरम फुलका ले आएगी सुन रही हूँ मैं ओदिया भी गल्ला रोटी दिया गल्ला सुन रही हूँ ता ही मैं तुम्हें दसिया ना भी ओदे सामने मैं की गल करा बड़ी सेवा कर दी है बड़ी सेवा कर दी है बड़ी सेवा कर दी है कुड़ी चंगी गल है चंगी मत दिखा हम मां प्यो ने तो चंगा काम कर दया ने बस चंगे घर के लक्षण कहते हैं कुड़िया ने अपना सारे दे पता लग जाते होंगे ने अगे आपो अपनी किस्मत होंगी है बिलकुल जी पर चलो कोई गल नहीं सब ठीक हो जाएगा टेंशन तुम फिक्र ना करो कोई गल नहीं सब ठीक हो जाएगा चमी पुत भांडे चुक लै सारे मैं अपनिया चुनी जड़ा के लिया ना कुछ ना को लिया ना कोई लेना ना कोई देना ना पढ़िया वा माड़िया मोटा पढ़िया ही तो उस आकड़िया फिर दी सवेरे उठती है रोटियां पकाती चल मेरे भाई फोना चल गई रिंदा ही बड़िया ये काम कर दया काम वेखो आके किस तरह कर दी बोटी काम ये गरीब ने बेचारे मुंह पै जूगी रोटी चलो कि मूह गर्म गर्म रोटी पवे अपन सीसा ही लगती है सस नू लाग दे कदी तू मेनू लाग दे मिस्त्रियों का तू ठेका लिया होगा तू टाइम ना लाके रख दे कर खपके सारे फैमिली दी मैं तो सारा दिन रोटियां पकाउन च रहनी गल ते भुआ जी ने सही कीती है सवेरे ला के लपेटियां आउण ते वैसे वधिया ही आ बंदा आराम नाल वेला मुड़ के भावे टीवी वेखे भावे जिदा मर्जी करे भावे मोबाइल ते लगा रहे राज साढ़े सामने कपड़े की दुकान खुली है तो चलते हैं जो कोई सूट पसंद है तो वेख लो उदो सूट पसंद कर लै एक दो मम्मी कोई सूट नहीं लैके आई कला बैग ही लैके आ गई हाँ मैं क्या मैं आखूंगी जाके भी मैं नाइट सूट दो लै दो मैं रात दो चार दिन रहना वा तो नाइट सूट पा लूंगी चल कोई गल नहीं लै दें
ਭੁੱਖ ਤੇ ਨਹੀਂ ਲੱਗੀ ਕੋਈ ਚੀਜ਼ ਤੇ ਨਹੀਂ ਖਾਣੀ ਨਹੀਂ ਪੁੱਤ ਕੋਈ ਭੁੱਖ ਨਹੀਂ ਲੱਗੀ ਕੋਈ ਚੀਜ਼ ਨਹੀਂ ਚਾਹੀਦੀ ਪਾਸਤਾ ਬਣਾ ਲਈਏ ਤੇ ਪਹਿਲੇ ਨਾ ਮੈਂ ਨਹੀਂ ਪਾਸਤਾ ਖਾਂਦੀ ਕਿਉਂ ਨਾ ਮੈਨੂੰ ਚੰਗਾ ਲੱਗਦਾ ਚਲੋ ਭੂਆ ਜੀ ਨਹੀਂ ਮਨ ਪਾਸਤੇ ਨੂੰ ਤੇ ਜੇ ਤੁਹਾਡਾ ਕਿਸੇ ਵੀ ਚੀਜ਼ ਨੂੰ ਜੀ ਕਰੂਗਾ ਨਾ ਤੇ ਮੈਨੂੰ ਦੱਸ ਦਿਓ ਮੈਂ ਤੁਹਾਨੂੰ ਬਣਾ ਦਾਂਗੀ ਉਸੇ ਵੇਲੇ ਚਲ ਠੀਕ ਆ ਫਰੂਟ ਹੈਗਾ ਹੀ ਕੋਈ ਹਾਂਜੀ ਹਾਂਜੀ ਫਰੂਟ ਹੈਗਾ ਅਮਰੂਦ ਕੱਟ ਕੇ ਦੇ ਦੀ ਥੋੜੀ ਦੇਰ ਬਾਅਦ ਸਾਨੂੰ ਕੋਈ ਖਾਂਦੀ ਕਹਿੰਦੇ ਜੇ ਤਾਂ ਮੈਂ ਹੁਣੇ ਕੱਟ ਦਿੰਨੀ ਆ ਤੇ ਜੇ ਅਜੇ ਨਹੀਂ ਖਾਣ ਤੇ ਫਿਰ ਮੈਨੂੰ ਆਵਾਜ਼ ਦੇ ਦਿਓ ਫਿਰ ਮੈਂ ਕੰਮ 'ਚ ਮੈਨੂੰ ਪਤਾ ਨਹੀਂ ਲੱਗਣਾ ਚਲ ਠੀਕ ਆ ਆਵਾਜ਼ ਦੇ ਦਿਓ ਹੁਣ ਕੀ ਕਰਨ ਲੱਗੀ ਤੂੰ ਕੋਈ ਜੀ ਸਫਾਈ ਰਹਿੰਦੀ ਸਾਰੇ ਕਰਨ ਵਾਲੀ ਸਫਾਈ ਹੁਣ ਸਫਾਈ ਕਰ ਲਾ ਰਾਤ ਨੂੰ ਫੇਰ ਫੁਲਕੇ ਲਾਉਣ ਬੈ ਜੀ ਹਲੇ ਫੁਲਕੇ ਲਾ ਕੇ ਠੀਆ ਚਲ ਸਫਾਈ ਨੂੰ ਤੁਰ ਪਈ ਆ ਫੇਰ ਰਾਤ ਨੂੰ ਫੁਲਕੇ ਲਾਉਣ ਬੈ ਜੀ ਕੋਈ ਜੀ ਘਰ ਦੇ ਕੰਮ ਤੇ ਕਰਨੇ ਹੀ ਆ ਹੁਣ ਉਹ ਇਹਦਾ ਸਾਰਾ ਦਿਨ ਇਹੀ ਕੰਮ ਲੱਗੀ ਰਹਿੰਦੀ ਸਾਰਾ ਦਿਨ ਚਰੀ ਇਹ ਤੇ ਕਰਨੇ ਹੀ ਮਰਜ਼ੀ ਤੇਰੀ ਆ ਪੁੱਤ ਕਰੀ ਜਾ ਫੇਰ ਹਾਂਜੀ ਕਰੀ ਜਾ ਕੋਈ ਗੱਲ ਨਹੀਂ ਹੌਲੀ ਹੌਲੀ ਕਰ ਲਈ ਬੇਟਾ ਤੂੰ ਹਾਂਜੀ ਮੰਮੀ ਸਿਮਰਨ ਮੇਰੀ ਗੱਲ ਸੁਣ ਤੂੰ ਸਾਰਾ ਕੁਛ ਨੂੰਹ ਦੇ ਸਿਰ ਤੇ ਸੁੱਟ ਛੱਡਿਆ ਹਿੱਲ ਵੀ ਪਿਆ ਕਰ ਕਿਸੇ ਵੇਲੇ ਹਨਾ ਪੈਸਾ ਧੇਲਾ ਵੀ ਉਹਦੇ ਹੱਥ ਦੇ ਦਿੱਤਾ ਕੋਈ ਨਹੀਂ ਕਿਸੇ ਦਾ ਬਣਦਾ ਸਮਝ ਲੱਗੀ ਪੈਸਾ ਧੇਲਾ ਤੇ ਆਪਣਾਇਆ ਕਰ ਤੱਤੀਆਂ ਖਾ ਖਾ ਕੇ ਤੇ ਤੂੰ ਢੇਰ ਹੁੰਦੀ ਜਾਨੀ ਆ ਉਹ ਪੜ੍ਹੀ ਲਿਖੀ ਹੈ ਉਹਨੇ ਕਾਪੀ ਲਾਈ ਹੋਈ ਸਾਰਾ ਹਿਸਾਬ ਤਾਂ ਬੋਲੀ ਤੇ ਲਿਖਦੀ ਸਿਆਣੀ ਹੈ ਤੇ ਸਿਆਣੀ ਆ ਨਾ ਤੂੰ ਉੱਠ ਕੇ ਆਪ ਪੈਸੇ ਦੇ ਲਿਆ ਕਰਨਾ ਇੰਨਾ ਤੇ ਭਰੋਸਾ ਰੱਖ ਨਾ ਕਿਸੇ ਤੇ ਭਰੋਸਾ ਨਹੀਂ ਨਾ ਕਰੀਦਾ ਹੁੰਦਾ ਆਪਣਾ ਇੰਨਾ ਕੰਮ ਤੇ ਕਰ ਲਿਆ ਕਰ ਉੱਠ ਕੇ ਤੂੰ ਤੇ ਗੀਟ ਵਾਲੀ ਹੈਗੀ ਬੈਠੀ ਰਹਿੰਦੀ ਆ ਤੱਤੀਆਂ ਖਾ ਲੈਣੀ ਬੜੇ ਸਵਾਦਾਂ ਨਾਲ ਵੀ ਮੈਨੂੰ ਤੱਤੀਆਂ ਮਿਲਦੀਆਂ ਵਾ ਚੱਲ ਇਹ ਵੀ ਤੇ ਘਰ ਉਹਦਾ ਹੀ ਹੈ ਘਰ ਤੇ ਉਹਦਾ ਤੇ ਤੇਰਾ ਕੀ ਨੂੰਹ ਕਿਉਂ ਸੇਵਾ ਕਰਦੀ ਹੈ ਤੇਰੀ ਤੇਰੇ ਪੈਸਿਆਂ ਕਰਕੇ ਕਰਦੀ ਹੋ ਤੈਨੂੰ ਤੱਤੀਆਂ ਕਿਉਂ ਪਕਾ ਕੇ ਦਿੰਦੀ ਆ ਤੇਰੇ ਪੈਸਿਆਂ ਕਰਕੇ ਪਕਾ ਕੇ ਦਿੰਦੀ ਹੋ ਤੇਰੀਆਂ ਲੱਤਾਂ ਕਿਉਂ ਘੁੱਟਦੀ ਆ ਤੇਰੇ ਕੋਲ ਪੈਸੇ ਤਾਂ ਘੁੱਟਦੀ ਆ ਸਮਝ ਲੱਗੀ ਕੋ ਸੋਚ ਆਪਣੇ ਦਿਮਾਗ ਨਾਲ ਨਹੀਂ ਰਾਜੇ ਮੇਰੀ ਨੂੰਹ ਏਦਾਂ ਦੀ ਨਹੀਂ ਹੈਗੀ ਟਾਈਮ ਬਦਲਦੇ ਆ ਦੇਰ ਨਹੀਂ ਲੱਗਦੀ ਪਤਾ ਨਹੀਂ ਕਿਹੜੇ ਵੇਲੇ ਕਿੰਨੇ ਬਦਲ ਜਾਣਾ ਹੈ ਨਹੀਂ ਉਹ ਮੇਰੀ ਧੀਆਂ ਤੋਂ ਵੱਧ ਕਰਦੀ ਹੈ ਮੇਰਾ ਉਹ ਮੈਨੂੰ ਬੜਾ ਪਿਆਰ ਕਰਦੀ ਆ ਚੰਗਾ ਫਿਰ ਸਿਮਰਨ ਭੈਣ ਜੀ ਘਰੇ ਜੀ ਸ਼ਮੀ ਨੂੰ ਬੜੀ ਦੇਰ ਦਾ ਫੋਨ ਕਰਨ ਡੇ ਸੀ ਫੋਨ ਨੀ ਚੁੱਕਣ ਡੇ ਤੇ ਫਿਰ ਮੈਨੂੰ ਮੇਰੀ ਵੋਟੀ ਨੇ ਇਧਰ ਭੇਜਤਾ ਕਿਰਨ ਨੇ ਮੰਮੀ ਜਾ ਕੇ ਨਾ ਉਹਨਾਂ ਕੋ 3500 ਫੜ ਲਿਆ ਉਹ ਤੇ ਫਿਰ ਪਾਰਸਲ ਵਾਲਾ ਆ ਜਾਊਗਾ ਤੇ ਮੈਂ ਵਾਪਸ ਨਾ ਕਿਤੇ ਚਲੇ ਜਾਣਾ ਤੇ ਮੈਂ ਫਿਰ ਉਹ ਲੈਣਾ ਨੀ ਤੇ ਮੈਂ ਕਦੋਂ ਦਾ ਫੋਨ ਕਰਨ ਡਈ ਉਹਨੂੰ ਤੁਹਾਨੂੰ ਸ਼ਮੀ ਨੇ ਦੱਸਿਆ ਨੀ ਵੀ ਉਹਨੇ 3500 ਦਾ ਪਾਰਸਲ ਮੰਗਾਇਆ ਨਹੀਂ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਨਵਾਂ ਕੰਮ ਇੱਕ ਹੋਰ ਹੋ ਗਿਆ ਨਾ ਹੋਰ ਵਿਸ਼ਵਾਸ ਕਰ ਕੀ ਹੋਇਆ ਭੈਣ ਜੀ ਕੁਛ ਨਹੀਂ ਤੁਹਾਡੀ ਗੱਲ ਨਹੀਂ ਹੈਗੀ ਅੱਛਾ ਘਰ ਦੀ ਗੱਲ ਹੈ ਫਿਰ ਭੈਣ ਜੀ ਦੇ ਦਿਓ 3500 ਰੁਪਇਆ ਸ਼ਮੀ ਨੂੰ ਕਹੋ ਮੈਂ ਜਾਣਾ ਫਿਰ ਕੋਈ ਨਹੀਂ ਤੁਹਾਡੇ ਘਰ ਭਿਜਵਾ ਦਿੰਦੇ ਹਾਂ ਭਿਜਵਾ ਦਿੰਦੇ ਹਾਂ 10 ਮਿੰਟਾਂ ਤੱਕ ਹੀ ਭਿਜਵਾ ਦਿੰਦੇ ਹਾਂ ਆਹੋ ਭੇਜ ਦਿਓ ਫਿਰ ਨਾ ਫਿਰ ਪਾਰਸਲ ਵਾਲਾ ਆ ਜਾਊਗਾ ਤੇ ਠੀਕ ਆ ਹਨਾ ਮੈਂ ਹੁਣੇ ਭਿਜਵਾ ਦਿੰਦੀ ਹਾਂ ਹੁਣ ਨਾ ਜਾ ਭੈਣ ਜੀ ਅੱਗੇ ਵੀ ਕਦੀ ਮੰਗਵਾਇਆ ਸ਼ਮੀ ਨੇ ਪਾਰਸਲ ਕੋਈ ਹਾਂਜੀ ਉਹ ਮਤਲਬ ਕਿਰਨ ਦੇ ਫੋਨ ਤੋਂ ਮੰਗਵਾਉਂਦੀ ਰਹਿੰਦੀ ਕਈ ਵਾਰੀ ਮੰਗਵਾਏ ਉਹਨੇ ਕਿਉਂ ਕੋਈ ਗੱਲ ਹੈ ਨਹੀਂ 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 ਕੋਈ ਗੱਲ ਨਹੀਂ ਹੈਗੀ ਮੈਂ ਵੈਸੇ ਪੁੱਛਿਆ ਵੀ ਅਚਾਨਕ ਅੱਜ ਆਇਆ ਨਾ ਪਾਰਸਲ ਨਹੀਂ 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 ਅੱਗੇ ਵੀ ਮੰਗਵਾਉਂਦੀ ਰਹਿੰਦੀ ਹੈ ਕਦੀ ਪਰਸ ਮੰਗਵਾ ਲੈਂਦੀ ਆ ਕਦੀ ਕੋਈ ਚੀਜ਼ਾਂ ਮੰਗਵਾਉਂਦੀ ਰਹਿੰਦੀ ਆ ਚਲੋ ਕੋਈ ਗੱਲ ਨਹੀਂ ਭਿਜਵਾ ਦੇਣੀ ਤਾਂ ਭੇਜ ਦਿਓ ਯਾਰ ਭਾਈ ਮੋਰ ਦਾ ਜਾ 10 ਮਿੰਟਾਂ ਦੀ ਬਸ ਭਿਜਵਾ ਠੀਕ ਹੈ ਠੀਕ ਹੈ ਸੁਣ ਲੈ ਨਵੀਆਂ ਖਬਰਾਂ ਸੁਣ ਲੈ ਹੋਰ ਸੁਣ ਲੈ
ਆਈ ਆ ਸਾਹਮਣੇ ਸ਼ਮੀ ਕਿੱਧਰ ਗਈ ਸੀ ਹਾਂਜੀ ਮੰਮੀ ਉਹ ਮੈਂ ਦੁਕਾਨ ਤੱਕ ਗਈ ਸੀ 2 ਮਿੰਟ ਭਾਂਡੇ ਵਾਲਾ ਸਾਬਣ ਖਤਮ ਹੋਇਆ ਸੀ ਉਹ ਲੈਣ ਗਈ ਸੀ ਅੱਛਾ ਲੈ ਆਈ ਆਹੋ ਸਾਬਣ ਤੇ ਲੈ ਆਈ ਆ ਤੇ ਕਿਰਨ ਦੇ ਮਮਾ ਆਏ ਸੀ ਇੱਧਰ ਆਹੋ ਕੀ ਕਹਿੰਦੇ ਤੂੰ ਕੋਈ ਪਾਰਸਲ ਮੰਗਾਇਆ ਹੋਣਾ ਹਾਂਜੀ ਹਾਂਜੀ ਮੇਕਅਪ ਦਾ ਸਮਾਨ ਮੰਗਾਇਆ ਮੈਂ ਪਹਿਲੇ ਵੀ ਮੰਗਾਉਂਦੀ ਰਹਿੰਦੀ ਮੈਨੂੰ ਤੇ ਕਦੀ ਵਹਾਇਆ ਕੋਈ ਨਹੀਂ ਤੂੰ ਸਮਾਨ ਕੀ ਮੰਗਾਇਆ ਮੰਮੀ ਜੀ ਤੁਹਾਨੂੰ ਮੈਂ ਦੱਸਿਆ ਤੇ ਹੈ ਹੀ 20 ਦਿਨ ਪਹਿਲੇ ਮੰਗਾਇਆ ਸੀ ਥੋੜਾ ਜਿਹਾ ਸਮਾਨ ਤੇ ਥੋੜਾ ਜਿਹਾ ਮੈਂ ਹੁਣ ਮੰਗਾਇਆ ਵਾ ਤੇ ਉਹ ਖਤਮ ਹੋ ਗਿਆ 20 ਦਿਨ ਪਹਿਲੇ ਮੰਗਾਇਆ ਥੋੜੀਆਂ ਜਿਹੀਆਂ ਚੀਜ਼ਾਂ ਮੰਮੀ ਰਹਿੰਦੀਆਂ ਸੀ ਮੈਂ ਹੁਣ ਮੰਗਾਈਆਂ ਵਾ ਖਤਮ ਨਹੀਂ ਹੋਇਆ ਕੁਝ ਰਹਿ ਗਈਆਂ ਸੀ ਉਹਦੇ ਚੋਂ ਤੇ ਮੈਂ ਹੁਣ ਉਹ ਫੇਰ ਆਰਡਰ ਕਰਤੀਆਂ ਕੀ ਹੋਇਆ ਮੰਮੀ ਜੀ ਕੀ ਪਤਾ ਕਦੋਂ ਦੇ ਮੰਗਾਈ ਜਾਂਦੀਆਂ ਚੀਜ਼ਾਂ अपनी मर्जी ना ही मंगानी अपनी मर्जी ना ही कदे मैंने पूछा भी नहीं तू एक बारी भी कि मम्मी मैं मंगवा लवा समान के ना मंगवावा कोई जरूरत ही नहीं समझी मेरी ते सही है मैं बैड ते बह गई शुगर कीता तुसी बह गई है मम्मी आ किदा दी गल्ला कर रही नहीं ते होर की हुन होर की कहां मैं तेनु मैं ते 24 घंटे अरदासा करदी हां भी तुसी तुरदे फिरदे रहो मेरे अंग संग रहो अपनी मर्जी नाल पैसे कढ़दी ते खर्चे करी जानी है अपनी मर्जी नाल दुकाना ते गए जिहड़ी चीज जी कीता ले आए कोई पुछण वाला नहीं कोई दसण वाला नहीं तुहानू चाबी फड़ा दे मैनू मम्मी जी मैं हुणे चाबी लैके आई ले आओ ਹੁਣ ਚਾਬੀ ਕੋਲ ਰੱਖੀ ਆਪਣੇ ਕੋਲ ਹੀ ਰੱਖਾਂਗੀ ਹੁਣ ਮੈਂ ਐਵੇਂ ਹਰ ਇੱਕ ਚੀਜ਼ ਨਹੀਂ ਸਭ ਦੇ ਦੇ ਦੀ ਹੁੰਦੀ ਕੁਛ ਆਪਣੇ ਹੱਥ 'ਚ ਵੀ ਰੱਖੀਦਾ ਆ ਲਓ ਮੰਮੀ ਜੀ ਚਾਬੀ ਲੈ ਆਓ ਹੁਣ ਚਾਬੀ ਦੇਣ ਲੱਗੇ ਦਿਲ ਨੂੰ ਕੁਛ ਹੁੰਦਾ ਹੋਣਾ ਹੈ ਮੰਮੀ ਜੀ ਮੇਰੇ ਦਿਲ ਨੂੰ ਕਿਉਂ ਕੁਛ ਹੋਊਗਾ ਚਾਬੀ ਦੇਣ ਲੱਗੇ ਮੈਂ ਕੋਈ ਤੁਹਾਡੇ ਪੈਸੇ ਨਾਲ ਪਿਆਰ ਨਹੀਂ ਕਰਦੀ ਮੈਂ ਤੁਹਾਡੇ ਨਾਲ ਪਿਆਰ ਕਰਦੀ ਹਾਂ ਮੇਰੇ ਜੀ ਸਲਾਮਤ ਰਹਿਣ ਖੁਸ਼ ਰਹਿਣ ਮੈਨੂੰ ਵੱਡਿਆਂ ਦਾ ਆਸਰਾ ਰਵੇ ਸਦਾ ਇੰਨਾ ਬਹੁਤ ਆ ਮੇਰੇ ਲਈ ਮੇਰੇ ਵੱਲੋਂ ਚਾਬੀ ਤੁਸੀਂ ਪੱਕੀ ਆਪਣੇ ਕੋਲ ਰੱਖੋ ਜੋ ਲੈਣਾ ਹੋਊਗਾ ਮੈਂ ਤੁਹਾਡੇ ਕੋਲ ਮੰਗ ਕੇ ਲੈ ਲੂੰਗੀ ਮੰਮੀ ਜੀ 3300 ਰੁਪਇਆ ਦੇ ਦਿਓ ਫਿਰ ਪਾਰਸਲ ਦਾ ਤੇ ਦੇਣਾ ਹੈ ਨਾ ਹੁਣ ਤੇ ਮੈਂ ਇਦਾਂ ਕਰਾਂਗੀ ਮੈਂ ਉੱਠਾਂਗੀ ਮੈਂ ਅਲਮਾਰੀ ਹਿਸਾਬ ਤਾਂ ਵੇਖਾਂਗੀ ਤੇ ਫਿਰ ਦਵਾਂਗੀ ਅਜੇ ਨਹੀਂ ਮੈਂ ਦੇਣੇ ਹੈਗੇ ਆਪਣੇ ਕੋਲੋਂ ਤੂੰ ਦੇ ਲੈ ਰੱਖੜੀ ਨਹੀਂ ਮਿਲੇ ਸਨ ਨਾ ਹਾਂਜੀ ਹੈਗੇ ਮੇਰੇ ਕੋਲ ਤੇ ਉਹ ਉਹਨੇ ਚ ਦੇ ਲੈ ਮੰਮੀ ਜੀ ਮੈਂ ਸੂਟ ਲਿਆਉਣੇ ਸੀ ਉਹਦੇ ਸੂਟ ਫੇਰ ਆ ਜਾਣਗੇ ਮੇਰੀ ਭਾਬੀ ਨੇ ਕਿਹਾ ਸੀ ਸੂਟ ਬਣਾ ਲਈ ਜਾ ਕੇ ਉਹ ਵੀ ਤੇ ਪਾਰਸਲ ਦੇ ਰਹੀ ਹੈ ਭਾਬੀ ਨੇ ਕਿਹਾ ਸੀ ਸੂਟ ਬਣਾ ਲਈ ਉਹ ਮੰਮੀ ਤਾਂ ਹੋ ਕੇ ਗਿਆ ਮੈਨੂੰ ਕੁਝ ਨਹੀਂ ਹੋਇਆ ਇਹ ਸਾਰਾ ਮੰਮੀ ਜੀ ਪੈਸੇ ਪਿੱਛੇ ਹੀ ਹੁੰਦਾ ਹੈ ਕਦੀ ਮੰਮੀ ਨੇ ਮੇਰੇ ਨਾਲ ਇਦਾਂ ਨਹੀਂ ਕੀਤਾ ਪਤਾ ਨਹੀਂ ਮੰਮੀ ਨੂੰ ਕੀ ਹੋ ਗਿਆ ਅੱਜ ਸਮਝ ਨਹੀਂ ਲੱਗਦੀ ਪਈ ਕਿੱਦਾਂ ਦੀਆਂ ਗੱਲਾਂ ਕਰਦੇ ਪਏ ਆ ਇੰਨਾ ਸਾਡਾ ਨੌਂ ਸੱਸ ਦਾ ਪਿਆਰ ਆ ਅਸੀਂ ਤੇ ਮੇਰ ਤੇਰ ਕਦੀ ਕੀਤੀ ਨਹੀਂ ਨਾਲੇ ਮੈਨੂੰ ਕਹਿੰਦੇ ਪੈਸਿਆਂ ਕਰਕੇ ਪਿਆਰ ਕਰਦੀ ਮੇਰੇ 'ਚ ਤੇ ਇੱਦਾਂ ਦੀ ਇੰਨੀ ਜਿੰਨੀ ਗੱਲ ਨਹੀਂ ਆ ਸ਼ੰਮੀ ਕੀ ਹੋਈ ਚੁੱਪ ਕਰਦੇ ਬੈਠੀ ਹੈ ਕੁਛ ਨਹੀਂ ਭੂਆ ਜੀ ਬਹਿ ਜਾਓ ਸ਼ੰਮੀ ਪੁੱਤ ਕੀ ਸੋਚਣ ਡਈ ਹੈ ਤੈਨੂੰ ਮੈਂ ਉਦੋਂ ਮਨਾ ਕੀਤਾ ਸੀ ਵੀ ਹੋਰ ਪਕਾ ਕੇ ਦੇ ਤੱਤੀਆਂ ਤੱਤੀਆਂ ਰੋਟੀਆਂ ਥਾਲੀ 'ਚ ਗਰਮ ਗਰਮ ਲਾ ਕੇ ਦਿੰਦੀ ਹੈ ਇੱਕ ਇੱਕ ਕਰਕੇ ਖੋਲੀ ਨਾ ਚਾਬੀ ਵੀ ਹੈਗੀ ਨਾ ਇੱਕ ਚਾਬੀ ਤੇਰੇ ਕੋਲ ਲੈ ਲਈ ਨਾ ਚਾਬੀ ਕੀ ਫਾਇਦਾ ਆ ਮੇਰੀ ਤਾਂ ਤੂੰ ਇੱਕ ਨਹੀਂ ਮੰਨੀ ਭੂਆ ਜੀ ਚਾਬੀ ਦੀ ਕਿੱਥੋਂ ਗੱਲ ਆ ਗਈ ਚਾਬੀ ਦੀ ਤਾਂ ਕੋਈ ਗੱਲ ਹੀ ਨਹੀਂ ਮੈਨੂੰ ਕੋਈ ਫਰਕ ਨਹੀਂ ਚਾਬੀ ਭਾਵੇਂ ਮੰਮੀ ਜੀ ਕੋਲ ਰਵੇ ਭਾਵੇਂ ਮੇਰੇ ਕੋਲ ਰਵੇ ਮੇਰੇ ਮਨ 'ਚ ਇਹੋ ਜਿਹੀ ਚਾਬੀ ਚੂਬੀ ਦਾ ਕੋਈ ਲਾਲਚ ਨਹੀਂ ਹੈਗਾ ਮੈਂ ਤਾਂ ਟੈਨਸ਼ਨ 'ਚ ਤਾਂ ਵਾਂ ਕਿ ਮੰਮੀ ਨੂੰ ਹੋਇਆ ਕੀ ਮੰਮੀ ਕਦੀ ਇੱਦਾਂ ਨਹੀਂ ਬੋਲੇ ਜਿੱਦਾਂ ਅੱਜ ਬੋਲੇ ਆ ਕਦੀ ਉਹਨਾਂ ਨੇ ਅੱਜ ਤੱਕ ਮੈਨੂੰ ਚੁੱਭਵੀ ਗੱਲ ਨਹੀਂ ਕੀਤੀ ਸਾਡਾ ਨੌਂ ਸੱਸ ਦਾ ਇੰਨਾ ਪਿਆਰ ਆ ਨਾ ਮੈਂ ਤੁਹਾਨੂੰ ਕੀ ਦੱਸਾਂ ਮੇਰੇ ਸਾਹਮਣੇ ਉਹਨੇ ਚਾਬੀ ਲਈ ਹੈ ਨਾ ਤੇਰੇ ਕੋਲ ਮੇਰੇ ਸਾਹਮਣੇ ਲਈ ਨਾ ਤੇ ਚੁੱਭਵੀ ਆਪੇ ਤੈਨੂੰ ਲੱਗਣੀ ਪਤਾ ਨਹੀਂ ਕੀ ਹੋ ਗਿਆ ਉਹਨਾਂ ਨੂੰ ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਹੋਰ ਕਰੋ ਸੇਵਾ ਲੱਤਾਂ ਘੋਟੋ ਹੋਰ
ਹੋਰ ਉਹਦੀਆਂ ਲੱਤਾਂ ਕੁੱਟ ਸੇਵਾ ਕਰ ਭੂਆ ਜੀ ਜਿਹੜੇ ਕੰਮ ਤੁਸੀਂ ਕਰਨ ਦੇ ਜੇ ਨਾ ਤੁਹਾਡੀ ਸਕੀਮ ਕਾਮਯਾਬ ਨਹੀਂ ਹੋਣੀ ਕਿਉਂਕਿ ਮੈਨੂੰ ਕੋਈ ਪੈਸੇ ਦਾ ਲਾਲਚ ਨਹੀਂ ਤੁਹਾਡੇ ਮਨ 'ਚ ਵੀ ਗਲਤ ਫਹਿਮੀ ਆਉਂਦੀ ਆ ਕਿ ਇਹ ਚਾਬੀ ਕਰਕੇ ਇੱਦਾਂ ਕਰਨ ਡਈ ਆ ਬਾਹਰ ਗਈ ਸੀ ਹਾਂਜੀ ਜਸਵੀਰ ਖਲੋਤੇ ਨਾਲ ਗੱਲਾਂ ਕਰਨ ਡਈ ਮੈਂ ਕਿਉਂਕਿ ਹੋਇਆ ਕੋ ਹੁੰਦਾ ਹੀ ਪਤਾ ਨਹੀਂ ਕੁਛ ਹੋ ਹੀ ਜਾਂਦਾ ਕੀ ਹੋ ਗਿਆ ਪਤਾ ਨਹੀਂ ਕਲੇਜੇ ਪੀੜ ਜੀ ਨਹੀਂ ਦਵਾਈ ਖਾਦੀ ਆ ਪਤਾ ਨਹੀਂ ਕਲੇਜੇ ਪੀੜ ਹੀ ਕੁਛ ਹੋ ਜਾਂਦੀ ਹੁੰਦਾ ਹਾਂ ਕੀ ਹੋਇਆ ਜੀ पर मैं तेनू दिखाना चाहती सी भी नहीं ए मेनू प्यार करती है मम्मी केड़ी मेरी इज्जत करती है की होया मम्मी जी हां जी बेटा तुम्हें केड़ी गल बारे कहंदे हो की होया की मेनू कुछ दसोगे बेटे भुआ तुहाडी तुहाडे बारे मेरे बड़े कान पर दी गई सी मेनू बड़ा कुछ किया भी तेरे पैसे नाल प्यार करदी तेरे नाल प्यार नहीं करदी ए सिर्फ तेरी लत्ता कुटदी है ਤੈਨੂੰ ਗਰਮ ਗਰਮ ਰੋਟੀਆਂ ਮਿਲਦੀਆਂ ਨੇ ਤੇ ਪੈਸੇ ਪਿੱਛੇ ਮਿਲਦੀਆਂ ਨੇ ਤੇ ਮੈਂ ਉਹਨੂੰ ਦਿਖਾਣਾ ਸੀ ਵੀ ਦੇਖ ਲੈ ਪੈਸੇ ਪਿੱਛੇ ਨਹੀਂ ਇਹ ਮੇਰੇ ਨਾਲ ਪਿਆਰ ਕਰਦੀ ਮੰਮੀ ਜੀ ਮੈਂ ਵੀ ਸੋਚਦੀ ਸੀ ਕਿ ਮੰਮੀ ਨੂੰ ਇੱਕਦਮ ਹੋਇਆ ਕੀ ਹੈ ਮੈਨੂੰ ਕੁਝ ਨਹੀਂ ਹੋਇਆ ਮੇਰੇ ਵਿੱਚ ਕੁਝ ਸਮਝ ਨਹੀਂ ਲੱਗਣ ਦੀ ਕਿ ਇੱਕਦਮ ਮੇਰੀ ਮਾਂ ਇੰਨੀ ਚੇਂਜ ਕਿੱਦਾਂ ਹੋ ਗਈ ਆ ਨਾ ਤੂੰ ਐਕਟਿੰਗ ਕੀਤੀ ਹੈ ਹਾਂ ਅੱਛਾ ਮੈਨੂੰ ਇਹ ਐਕਟਿੰਗ ਕਰਨੀ ਪਈ ਠੀਕ ਹੈ ਕਿਉਂਕਿ ਰਾਜ ਤੇਰੀਆਂ ਅੱਖਾਂ ਤੋਂ ਪਰਦਾ ਲਾਣਾ ਬੜਾ ਜ਼ਰੂਰੀ ਸੀ ताकि फिर एक गलती ना दोहराई जाए भुआ जी तुहाडे मन च बड़ा वड्डा भुलेखा है कि मैं मम्मी दे पैसे नाल प्यार करदी हां उन्होंने मैनूं सारी कुंजी फड़ाई है घर दी सारा पैसा धेला मैनूं फड़ाया ते मैं तां उन्हां दी इज्जत करदी हां नहीं पुत्त मैनूं पता लग्गा आ फड़ पुत्तर आ घर दी चाबी तेरीआं सन तेरीआं ही रहणगीआं मेरे लिए जिहड़ी चाबी है ना मैनूं फड़ाओ जां ना फड़ाओ मेरे ते इह चीज़ दा कोई असर नहीं है मैं वैसे ही अपनी मम्मी नाल दिलों प्यार करदी हां ਮੈਨੂੰ ਅੱਜ ਪਤਾ ਲੱਗ ਗਿਆ ਪੁੱਤੂ ਆਪਣੀ ਮਾਂ ਨਾਲ ਬਹੁਤ ਪਿਆਰ ਕਿਉਂਕਿ ਵੱਡੇ ਸਾਨੂੰ ਬਾਰ ਬਾਰ ਨਹੀਂ ਲੱਭਦੇ ਜ਼ਿੰਦਗੀ ਚ ਇਹਨਾਂ ਦੀ ਸੇਵਾ ਕਰਾਂਗੇ ਤੇ ਸਾਨੂੰ ਸਾਰਾ ਕੁਝ ਜ਼ਿੰਦਗੀ ਚ ਮਿਲ ਜੂਗਾ ਪਿਆਰ ਵਿੱਚ ਹੀ ਸਭ ਕੁਝ ਹੈਗਾ ਬਹੁਤ ਵਧੀਆ ਗੱਲ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਹੋਰ ਸੁਣਾਓ ਠੀਕ ਠਾਕ ਜੀ ਜੋ ਵੀ ਅੱਜ ਦਾ ਰੋਲ ਪਲੇ ਕੀਤਾ ਗਿਆ ਇਹ ਤੁਹਾਨੂੰ ਦਿਖਾਉਣ ਵਾਸਤੇ ਕੀਤਾ ਗਿਆ ਕਿ ਨੂੰ ਸੱਸ ਦਾ ਪਿਆਰ ਵਾਕਈ ਹੀ ਰਿਐਲਿਟੀ ਵਿੱਚ ਬਹੁਤ ਹੁੰਦਾ ਹੈ ਤੋੜਨ ਵਾਲੇ ਬੜੇ ਆਂਦੇ ਜੇ
बस किसी की गल ना मनिया करो ते अपने घर विच प्यार ना रहा करो। अपने भी चाहते ने भी ये नौ सस दोवां च ना मिले, इस करके मैं ये रोल किया पुत्र ਤੁਹਾਨੂੰ ਦੱਸਣ ਵਾਸਤੇ ਵੀ ਮਿਲ ਕੇ ਰਹਿਣਾ ਚਾਹੀਦਾ ਹੈ, ਨੋ ਸੱਚ ਪਿਆਰ ਹੋਣਾ ਚਾਹੀਦਾ, ਕਿਸੇ ਮਗਰ ਲੱਗ ਕੇ ਕਿਸੇ ਮਗਰ ਨਹੀਂ ਲੱਗਣਾ ਚਾਹੀਦਾ, ਨਹੀਂ ਪਾੜਨਾ ਚਾਹੀਦਾ। ਤੇ ਜਿੱਦਾਂ ਪਿਆਰ ਤੁਹਾਡਾ ਹੁੰਦਾ ਉਦਾਂ ਹੀ ਬਣਾ ਕੇ ਰੱਖਿਆ ਕਰੋ। ਜੇ ਕੋਈ ਗਲਤ ਫਹਿਮੀ ਮਨ ਚ ਆਉਂਦੀ ਵੀ ਆ ਤੇ ਉਹਨੂੰ ਉਸੇ ਵੇਲੇ ਕਲੀਅਰ ਕਰੋ, ਨਾ ਕਿ ਉਹਨੂੰ ਮਨਾ ਕੇ ਰੱਖ ਕੇ ਤੇ ਰਿਸ਼ਤਿਆਂ ਚ ਦੂਰੀਆਂ ਪੈਦਾ ਕਰੋ। ਇਹ ਰੋਲ ਮੈਂ ਇਸੇ ਵਾਸਤੇ ਹੀ ਕੀਤਾ ਹੈ। ਇਸ ਵੀਡੀਓ ਚ ਅਸੀਂ ਇਹੀ ਦਿਖਾਇਆ ਹੈ ਕਿ ਕੋਈ ਆਪਣੇ ਵੀ ਸਾਡੇ ਜਿਹੜੇ ਕਈ ਆਪਣੇ ਨੇ ਉਹ ਵੀ ਨੌ ਸੱਸ ਦਾ ਪਿਆਰ ਵੇਖ ਕੇ ਕਈ ਸੜਦੇ ਆ ਤੇ ਨੌ ਸੱਸ ਦੇ ਰਿਸ਼ਤੇ ਨੂੰ ਬਣਨ ਨਹੀਂ ਦਿੰਦੇ। ਉਹ ਆਣ ਕੇ ਦਰਾੜ ਪੈਦਾ ਕਰਦੇ ਆ ਕਿ ਨੌ ਸੱਸ ਦੇ ਰਿਸ਼ਤੇ 'ਚ ਫਰਕ ਆ ਜੇ। ਪਰ ਤੁਸੀਂ ਇਹ ਮਤ ਭੁੱਲੋ ਕਿ ਅੱਜ ਤੁਸੀਂ ਅਗਲੇ ਦੇ ਘਰ ਆਣ ਕੇ ਇੱਦਾਂ ਕਰਨ ਦੇ ਜੇ, ਕੱਲ੍ਹ ਨੂੰ ਤੁਹਾਡੇ ਘਰ ਵੀ ਤੁਹਾਡਾ ਕੋਈ ਆਪਣਾ ਆ ਕੇ ਇੱਦਾਂ ਕਰੂਗਾ ਤੇ ਤੁਹਾਡੇ 'ਤੇ ਕੀ ਬੀਤੂਗੀ। ਇਸ ਕਰਕੇ ਇਹਨਾਂ ਰਿਸ਼ਤਿਆਂ ਨੂੰ ਖਰਾਬ ਨਾ ਕਰੋ, ਇਹ ਅਨਮੋਲ ਰਿਸ਼ਤੇ ਆ। ਰਹੀ ਗੱਲ ਵੱਡਿਆਂ ਦੀ, ਵੱਡੇ ਵਾਰ ਵਾਰ ਨਹੀਂ ਮਿਲਦੇ। ਉਹ ਜ਼ਿੰਦਗੀ ਦੇ ਵਿੱਚ ਸਾਨੂੰ ਇੱਕੋ ਵਾਰੀ ਮੌਕਾ ਮਿਲਦਾ ਉਹਨਾਂ ਦੀ ਸੇਵਾ ਕਰਨ ਦਾ, ਤੇ ਅਸੀਂ ਇਸ ਮੌਕੇ ਨੂੰ ਵੱਧ ਤੋਂ ਵੱਧ ਸਾਂਭੀਏ, ਨਾ ਕਿ ਇੱਧਰ ਉੱਧਰ ਦੀਆਂ ਗੱਲਾਂ ਵਿੱਚ ਲੱਗੀਏ ਤੇ ਆਪਣੇ ਰਿਸ਼ਤੇ ਨੂੰ ਤੋੜੀਏ। ਸਹੀ ਗੱਲ ਜੀ, ਬਿਲਕੁਲ ਠੀਕ ਗੱਲ ਜੀ। ਬਾਕੀ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਵੇਖਣ ਲਈ ਤੇ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਨ ਲਈ। ਇਹ ਵੀ ਵੀਡੀਓ ਦੇਖ ਕੇ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਰਾਜ ਹਾਂਜੀ, ਤੈਨੂੰ ਕੁਛ ਨੀ ਮਹਿਸੂਸ ਹੋਇਆ? ਮੈਨੂੰ ਤਾਂ ਕੁਛ ਨੀ ਪਤਾ ਲੱਗਾ। ਦੱਸ ਸਿਮਰਨ, ਤੈਨੂੰ ਕੀ ਮਹਿਸੂਸ ਹੋਇਆ? ਕਿਉਂ ਕੀ ਬਣਾਈ ਲੋ।